ਹਾਂਜੀ ਬੇਟਾ, ਇੱਕ ਵਾਰੀ ਫਿਰ ਤੁਹਾਡਾ ਆਪਣੇ ਚੈਨਲ ਦੇ ਵਿੱਚ ਸਵਾਗਤ ਹੈ। ਅੱਜ ਬੇਟਾ ਆਪਾਂ 9th ਦੀ ਜਿਹੜੀ ਪ੍ਰੈਕਟਿਸ ਸ਼ੀਟ ਨੰਬਰ 3 ਹੈ, ਨੰਬਰ ਸਿਸਟਮ, ਉਹਦੇ ਬਾਰੇ ਦੇ ਵਿੱਚ ਆਪਾਂ ਗੱਲ ਕਰਾਂਗੇ, ਇਹਦਾ ਸਲਿਊਸ਼ਨ ਕਰਾਂਗੇ। ਸੋ ਬੜੇ ਧਿਆਨ ਨਾਲ ਦੇਖਣਾ, ਅਤੇ ਜੇ ਆਪਣਾ ਚੈਨਲ ਤੁਸੀਂ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਵੀ ਜ਼ਰੂਰ ਕਰ ਲੈਣਾ, ਤਾਂ ਜੋ ਸਮੇਂ-ਸਮੇਂ 'ਤੇ ਤੁਹਾਨੂੰ ਸ਼ੀਟਾਂ ਦੇ ਸਲਿਊਸ਼ਨ ਜਾਂ ਜੋ ਵੀ ਆਪਾਂ ਅਪਲੋਡ ਕਰਦੇ ਹਾਂ ਤੁਹਾਨੂੰ ਪਤਾ ਲੱਗਦਾ ਰਹੇ। ਇੱਕ ਤੁਸੀਂ ਇੰਨਾ ਜ਼ਰੂਰ ਖਿਆਲ ਰੱਖਣਾ, ਇਹਦੇ ਵਿੱਚ ਕਾਫੀ ਸਾਰੇ ਕੁਐਸਚਨ ਨੇ ਜੋ 7th ਅਤੇ 8th ਦੀਆਂ ਸ਼ੀਟਾਂ 'ਚੋਂ ਲਏ ਗਏ ਨੇ। ਤੋ ਕਈ ਵਿਦਿਆਰਥੀਆਂ ਨੂੰ ਮੈਥ ਵੀ ਇਹ ਲੱਗਦਾ ਵੀ ਹਾਰਡ ਹੈ, ਤਾਂ 6ਵੀਂ 7ਵੀਂ ਅਤੇ 8ਵੀਂ ਪਹਿਲੇ ਤਿੰਨੇ ਸ਼ੀਟਾਂ ਇਹਨਾਂ ਦੀਆਂ ਵੀ ਜ਼ਰੂਰ ਦੇਖ ਲਿਓ, ਇਕੱਲੀ 3 ਨਹੀਂ, ਪਹਿਲੀ 2 ਦਾ ਸਲਿਊਸ਼ਨ ਵੀ ਦੇਖ ਲਿਓ। ਅਤੇ ਜਿਨ੍ਹਾਂ ਨੂੰ ਮੈਥ ਇਹ ਲੱਗਦਾ ਵੀ ਕੁਛ ਵੀ ਨਹੀਂ, ਬਹੁਤ ਸੌਖਾ, ਉਹ ਨਾਲ ਤੁਸੀਂ 10ਵੀਂ ਦੀ ਦੇਖ ਲਿਓ। 9ਵੀਂ ਦੀ ਤਾਂ ਦੇਖਣੀ ਦੇਖਣੀ ਹੈ, ਨਾਲ ਤੁਸੀਂ ਲੋਅਰ ਅਤੇ ਹਾਇਰ ਕਲਾਸੀ ਦੇ ਸ਼ੀਟਾਂ ਵੀ ਜ਼ਰੂਰ ਦੇਖੋ, ਤਾਂ ਜੋ ਤੁਹਾਨੂੰ ਚੰਗੀ ਤਰ੍ਹਾਂ ਸਮਝ ਲੱਗ ਜੇ। ਹੁਣ ਜੇ ਪਹਿਲਾ ਹੀ ਸਵਾਲ ਹੈ, ਇਹ ਮੈਨੇ 8ਵੀਂ ਦੀ ਵੀਡੀਓ 'ਚ ਵੀ ਸਮਝਾਇਆ ਹੈ, ਉੱਥੇ ਕੀ ਲਿਖਿਆ ਹੋਇਆ, ਰਿਣਾਤਮਕ ਦੀ ਜਗ੍ਹਾ 'ਤੇ ਲਿਖਿਆ ਹੋਇਆ ਧਨਾਤਮਕ, ਨੈਗਟਿਵ ਲਿਖਿਆ ਉੱਥੇ ਕੀ ਲਿਖਿਆ ਪੋਜ਼ਿਟਿਵ। ਤਾਂ ਸਭ ਤੋਂ ਵੱਡੀ ਰਿਣਾਤਮਕ ਸੰਖਿਆ ਕਿਹੜੀ ਹੈ? ਦੇਖੋ, 0 ਤੋਂ ਸ਼ੁਰੂ ਹੁੰਦਾ, ਜਿਵੇਂ ਜਿਵੇਂ ਆਪਾਂ ਇੱਧਰ ਨੂੰ ਜਾਏ ਨੇ ਸੰਖਿਆ ਵੱਧਦੀ ਜਾਂਦੀ ਹੈ, ਪਰੰਤੂ ਇਹ ਸਾਰੀਆਂ ਕੀ ਨੇ, ਪੋਜ਼ਿਟਿਵ ਨੇ। ਦੂਜੇ ਪਾਸੇ ਨੂੰ ਕੀ ਨੇ ਸਾਰੀਆਂ? ਨੈਗਟਿਵ। ਹੁਣ ਜਿਵੇਂ ਜਿਵੇਂ ਆਪਾਂ ਇੱਧਰ ਲੈਫਟ ਨੂੰ ਜਾਈ ਜਾਂਦੇ ਹਾਂ ਤਾਂ ਸੰਖਿਆਵਾਂ ਕੀ ਹੋਈ ਜਾਂਦੀਆਂ ਨੇ? ਛੋਟੀਆਂ ਛੋਟੀਆਂ ਹੋਈ ਜਾਂਦੀਆਂ ਨੇ। ਆਪਣੇ ਤੋਂ ਪੁੱਛਿਆ ਕਿਹੜੀ ਹੈ ਸਭ ਤੋਂ ਵੱਡੀ, ਤਾਂ ਸਭ ਤੋਂ ਵੱਡੀ ਕਿਹੜੀ ਹੋ ਗਈ? -1। ਤਾਂ ਇਹਨਾਂ 'ਚ ਸਭ ਤੋਂ ਵੱਡੀ ਹੈ ਜਿਹੜੀ ਕਿਹੜੀ ਹੈ? -1। ਕਿਉਂ? ਕਿਉਂਕਿ -1 ਤੋਂ ਜਿਵੇਂ ਜਿਵੇਂ ਆਪਾਂ ਇੱਧਰ ਨੂੰ ਜਾਵਾਂਗੇ ਸੰਖਿਆ ਹੋਰ ਛੋਟੀ ਹੀ ਛੋਟੀ ਹੁੰਦੀ ਜਾਊਗੀ। ਤਾਂ ਤੁਹਾਡਾ ਆਂਸਰ ਹੈ 3 ਆਪਸ਼ਨ, ਘਟਾਓ 1, ਧਿਆਨ ਰੱਖਣਾ। ਠੀਕ ਹੈ ਬੇਟਾ, ਅੱਗੇ ਇਹ ਸਵਾਲ ਦੇਖੋ। ਹੁਣ ਜਿਹੜਾ ਸਵਾਲ ਹੈ ਇਹ 10ਵੀਂ ਦੇ ਵਿੱਚ ਵੀ ਹੈਗਾ, ਇਸੇ ਕਰਕੇ ਤੁਹਾਨੂੰ ਕਹਿਣਾ ਦੂਜੀਆਂ ਕਲਾਸਾਂ ਦੀ ਵੀ ਵੀਡੀਓ ਨਾਲ ਦੇਖੋ ਤਾਂ ਜੋ ਤੁਹਾਡੀ ਤਿਆਰੀ ਪੂਰੀ ਵਧੀਆ ਹੋ ਜਾਵੇ। ਘਟਾਓ, ਵਰਗਮੂਲ 5, ਘਟਾਓ 3 ਅਤੇ 2 ਕਿੰਨੇ ਹੁੰਦੇ ਨੇ? 5। ਹੁਣ ਇਹ 5 ਵਰਗਮੂਲ ਦੇ ਨੇ, ਇਹ 5 ਸਿੰਪਲ ਨੇ, ਤਾਂ ਇਹ ਸੰਖਿਆ ਕਿਹੜੀ ਬਣ ਗਈ? ਜਦੋਂ ਇੱਕ ਅਪਰਮੇਯ ਸੰਖਿਆ ਦੇ ਵਿੱਚੋਂ ਪਰਮੇਯ ਸੰਖਿਆ ਘਟਾਈ ਜਾਂਦੀ ਹੈ, ਸੰਖਿਆ ਕੀ ਹੁੰਦੀ ਹੈ? ਇਰਰੈਸ਼ਨਲ ਨੰਬਰ, ਅਪਰਮੇਯ ਸੰਖਿਆ। ਤਾਂ 4th ਆਪਸ਼ਨ ਦੇ ਉੱਤੇ ਤੁਸੀਂ ਨੇ ਟਿੱਕ ਲਗਾ ਦੇਣਾ। ਠੀਕ ਹੈ, ਵਰਗਮੂਲ 5 ਘਟਾਓ, 5 ਕੀ ਹੈ? ਇਰਰੈਸ਼ਨਲ ਨੰਬਰ। ਸੰਖਿਆ ਰੇਖਾ ਦੇ ਉੱਤੇ ਦੱਸਣਾ ਤੁਸੀਂ 0 ਕਿੱਥੇ ਹੈ, 0 ਇਜ਼ ਸ਼ੋਨ ਵਿੱਚ ਪੁਆਇੰਟ। ਦੇਖੋ ਆਪਾਂ ਵੱਡਾ ਕਰਦੇ, ਜ਼ੂਮ ਕਰ ਦਈਏ ਤਾਂ ਉਰੇ ਨਜ਼ਰ ਆ ਰਿਹਾ ਤੁਹਾਨੂੰ 10, -15। ਇਹ ਵੀ ਤੁਹਾਡਾ 7ਵੀਂ 8ਵੀਂ ਦੀ ਵੀਡੀਓ 'ਚ ਹੈ, ਤਾਂ ਆਹ ਕਿੰਨਾ ਹੋ ਗਿਆ? 5, 0, -5, -10। ਕਿਉਂਕਿ ਸਾਰੇ 5-5 ਦੇ ਪਹਾੜੇ 'ਚ ਹੀ ਸੀ, ਤਾਂ 0 ਦੇਖੋ ਕਿੱਥੇ ਨਜ਼ਰ ਆ ਰਿਹਾ, ਅਤੇ ਇੱਥੇ ਕੀ ਹੈ? ਜੈੱਡ। ਤਾਂ ਜੈੱਡ ਤੁਹਾਡਾ ਕੀ ਆ ਗਿਆ ਆਂਸਰ? ਤਾਂ ਜੈੱਡ ਉਹ ਵਾਲਾ ਪੁਆਇੰਟ ਹੈ ਜਿੱਥੇ ਤੁਹਾਡੀ ਵੈਲਿਊ ਕੀ ਹੈ? 0। ਜਿੱਥੇ ਤੁਹਾਡੀ ਵੈਲਿਊ ਕੀ ਹੈ? 0 ਹੈ। ਤਾਂ ਕਿਹੜਾ ਪ੍ਰਭਾਸ਼ਿਤ ਨਹੀਂ ਹੈ? ਇਹ ਵੀ ਤੁਹਾਡੇ ਲੋਅਰ ਕਲਾਸਿਸ ਵੀਡੀਓ 'ਚ ਹੈ, ਮਤਲਬ ਕਿਹੜਾ ਇਹਨਾਂ 'ਚੋਂ ਇਹ ਲੱਗਦਾ ਵੀ ਜਿਹੜਾ ਚੀਜ਼ ਸੰਭਵ ਨਹੀਂ ਹੈ, ਨੋਟ ਡਿਫਾਈਂਡ, ਹੋ ਨਹੀਂ ਸਕਦੀ। ਪਹਿਲਾ ਲਿਖਿਆ ਏ ਵਟੇ 0, ਦੂਜਾ ਗਾ 0 ਵਟੇ ਏ, ਤੀਜਾ ਏ ਵਟੇ 1, ਚੌਥਾ 1 ਵਟੇ ਏ।
ਤਾਂ ਦੇਖੋ ਜੀਰੋ ਉੱਪਰ ਹੋ ਸਕਦੀ ਹੈ ਏ ਬਟੇ ਇੱਕ ਵੀ ਹੋ ਸਕਦਾ, ਇੱਕ ਬਟੇ ਏ ਵੀ ਹੋ ਸਕਦਾ, ਪਰੰਤੂ ਏ ਬਟੇ ਜੀਰੋ ਨਹੀਂ ਹੋ ਸਕਦਾ। ਕਿਉਂ ਨਹੀਂ ਹੋ ਸਕਦਾ? ਕਿਉਂਕਿ ਕਿਸੇ ਵੀ ਰਕਮ ਦੇ ਥੱਲੇ ਜੀਰੋ ਨਹੀਂ ਆ ਸਕਦਾ, ਕਿਸੇ ਵੀ ਰਕਮ ਦੇ ਥੱਲੇ ਜੀਰੋ ਨਹੀਂ ਆ ਸਕਦਾ। ਜੇ ਪੰਜ ਵਟੇ ਜੀਰੋ ਪਰਿਭਾਸ਼ਿਤ ਨਹੀਂ ਤਾਂ ਆਂਸਰ ਕੀ ਬਣ ਗਿਆ? ਏ ਵੰਡੋ ਜੀਰੋ। ਮੈਂ ਯਾਦ ਰੱਖਣਾ ਥੱਲੇ ਜੀਰੋ ਨਹੀਂ ਹੋਣਾ ਚਾਹੀਦਾ। ਐਸਟੀਮੇਟ ਦੱਸਣਾ 8.31 ਗੁਣਾ 5.99 ਵਟੇ 12.03। ਐਸਟੀ 8.31 ਕਿਹਦੇ ਨੇੜੇ? 8 ਦੇ। 5.99 ਕਿਹਦੇ ਨੇੜੇ ਹੈ? 99.50 ਤੋਂ ਵੱਧ ਗਿਆ ਤਾਂ 6 ਲੈ ਲਓ ਅਗਲੀ ਰਕਮ, ਬਟੇ ਕਿੰਨਾ ਗਾ? 12। 9th ਦੇ ਬੱਚੇ ਤੁਹਾਨੂੰ ਤੋਂ ਜ਼ਿਆਦਾ ਕਲੀਅਰ ਹੈ, 8th ਦੇ ਵਿੱਚ ਵੀ ਆਪਾਂ ਇਹੀ ਸਮ ਕਰਵਾਇਆ ਸੀ, ਉੱਥੇ ਜੇ ਤੁਸੀਂ ਵੀਡੀਓ ਦੇਖੋਗੇ ਤਾਂ ਤੁਹਾਨੂੰ ਸਮਝ ਲੱਗ ਜੂ। 8 × 6/12 ਯਾਨੀ ਕਿ ਦੂਜੀ ਆਪਸ਼ਨ ਤੁਹਾਡਾ ਕੀ ਹੈ? ਠੀਕ ਹੈ। ਕਿਹੜਾ ਕਥਨ ਸਹੀ ਨਹੀਂ ਹੈ? ਬਸ ਇਹ ਦੇਖਣਾ ਜ਼ਰੂਰ ਹੈ, ਕਈ ਵਾਰ ਵੀ ਪੁੱਛਦੇ ਹੁੰਦੇ ਵੀ ਗਲਤ ਕਿਹੜਾ, ਆਪਾਂ ਸਹੀ ਤਾਂ ਟਿੱਕ ਲਾ ਜਾਣਾ, ਇਹਨਾਂ ਨੇ ਪੁੱਛਿਆ ਵੀ ਸਹੀ ਨਹੀਂ ਹੈ ਮਤਲਬ ਗਲਤ ਕਿਹੜਾ। 0 + 0 ਜੀਰੋ ਹੁੰਦਾ ਬਿਲਕੁਲ ਠੀਕ ਹੈ, 0 ਚੋਂ 0 ਘਟਾਈਏ 0 ਹੁੰਦਾ ਠੀਕ ਹੈ, 0 ਨੂੰ 0 ਨਾਲ ਗੁਣਾ ਕਰੀਏ ਵੀ 0 ਹੁੰਦਾ, ਇਹ ਵੀ ਠੀਕ ਹੈ। ਇੱਥੇ ਕੁਛ ਨਾ ਐਵੇਂ ਜੇ ਕਰ ਰੱਖਿਆ, ਇਹ ਐਵੇਂ ਨਹੀਂ ਹੈ, ਐਕਚੁਅਲ 'ਚ ਇੱਥੇ ਵੰਡੋ ਲਿਖੀ ਵੀ ਇਹਨਾਂ ਨੇ, ਇਹ ਵੀ ਤੁਹਾਨੂੰ ਮੇਰੇ ਖਿਆਲ 10th ਦੀ ਵੀਡੀਓ ਦੇ ਵਿੱਚ ਮਿਲ ਜੂਗਾ। 0 × 0 ਜੀਰੋ ਨੂੰ ਜਦੋਂ 0 'ਤੇ ਵੰਡਦੇ, ਦੇਖੋ ਨੀਚੇ 0 ਆ ਗਿਆ, ਮੈਂ ਪਹਿਲੇ ਇਸੇ ਨੀਚੇ 0 ਸੰਭਵ ਨਹੀਂ ਹੁੰਦਾ, ਨੀਚੇ 0 ਹੋ ਹੀ ਨਹੀਂ ਸਕਦਾ, ਤਾਂ ਆਹ ਸਟੇਟਮੈਂਟ ਤੁਹਾਡੀ ਕੀ ਹੋ ਗਈ? ਗਲਤ। ਇਹਨਾਂ ਨੇ ਪੁੱਛੀ ਵੀ ਕਿਹੜੀ ਹੈ? ਨੋਟ ਟਰੂ। ਤਾਂ ਚੌਥਾ ਤੁਹਾਡਾ ਕੀ ਹੋ ਗਿਆ? ਆਂਸਰ ਹੋ ਗਿਆ। ਤਾਂ ਚੌਥੀ ਤੁਹਾਡੀ ਕੀ ਆਪਸ਼ਨ? ਤੁਹਾਡਾ ਆਂਸਰ ਹੈ। ਇਹਨਾਂ ਵਿੱਚੋਂ ਕਿਹੜੀ ਸੰਖਿਆ ਅਪਰਮੇਯ ਨਹੀਂ ਹੈ, ਇਰਰੈਸ਼ਨਲ ਨੰਬਰ ਹੈ? ਨੋਟ ਐਨ ਇਰਰੈਸ਼ਨਲ ਨੰਬਰ ਨਹੀਂ। ਤਾਂ ਦੇਖੋ 3 + 7 ਇਹ ਅਪਰਮੇਯ ਹੈਗੀ ਹੈ। ਕਿਉਂ? ਕਿਉਂਕਿ ਇਹਦੇ ਵਿੱਚ ਕੀ ਨਜ਼ਰ ਆ ਰਿਹਾ? ਵਰਗਮੂਲ 7, ਇਹ ਵੀ ਹੈਗੀ ਹੈ, ਇਹ ਵੀ ਹੈਗੀ ਹੈ। ਤਾਂ ਚੈੱਕ ਕਰਨ ਵਾਸਤੇ ਕਿਹੜੀ ਰਹਿ ਗਈ ਸੰਖਿਆ? 3, ਇਹ ਵੀ 10th ਦੇ ਵਿੱਚ ਹੈ, ਇਹਨੂੰ ਤੁਸੀਂ ਐਵੇਂ ਸੋਲਵ ਕਰਕੇ ਦੇਖ ਲਓ। a + b, a + b, a² b² 3² 2 9, 7² 7 ਨਾਲ ਆ ਕੱਟ ਗਿਆ 7, ਕਿੰਨਾ ਆ ਗਿਆ ਆਂਸਰ? 2। ਤਾਂ 2 ਕੀ ਹੈ? ਪਰਮੇਯ ਹੈ। ਇਹਦਾ ਮਤਲਬ ਇਹ ਜਿਹੜੀ ਸੰਖਿਆ ਹੈਗੀ ਇਹ ਅਪਰਮੇਯ ਨਹੀਂ ਹੈ। ਤਾਂ ਤੁਹਾਡਾ ਆਂਸਰ ਕੀ? ਆਪਸ਼ਨ 3। ਇਹਨਾਂ ਵਿੱਚੋਂ ਕਿਸੇ ਸੰਖਿਆ ਵਿੱਚੋਂ ਘਟਾਓ, 1 ਘਟਾਉਣ 'ਤੇ 0 ਪ੍ਰਾਪਤ ਹੁੰਦਾ, ਕੋਈ ਸੰਖਿਆ ਹੈਗੀ ਉਹਦੇ ਵਿੱਚੋਂ ਕਿੰਨਾ ਘਟਾਉਣਾ? ਘਟਾਓ 1, ਕਿੰਨਾ ਅਜੇ? 0। ਦੱਸੋ ਕਾਹਚੋਂ ਘਟਾਵਾਂ? ਘਟਾਓ 1 ਨੂੰ। ਦੇਖੋ ਜੇ 5 'ਚੋਂ ਕਿੰਨਾ ਘਟਾਈਏ? 0 ਆ ਜੇ, ਤਾਂ ਆਪਾਂ ਕਿੰਨਾ ਲਿਖ ਦਿੰਦੇ ਹਾਂ? 5। ਸੇਮ ਰਕਮਾਂ ਫੇਰ ਹੀ ਹੁੰਦੀਆਂ, ਤਾਂ ਆਹ ਰਕਮ ਦੇ ਬਰਾਬਰ ਦੀ ਰਕਮ ਉਹ ਕੀ ਹੋਊ? ਘਟਾਓ 1, ਜਾਣੀ ਕਿ 3 ਆਪਸ਼ਨ। ਘਟਾਓ 1 'ਚੋਂ ਘਟਾਓ 1 ਘਟਾਵਾਂਗੇ ਤਾਂ ਹੀ 0 ਬਣਦੇ, ਘਟਾਓ 1 + 1 ਬਰਾਬਰ 0, ਕਿਉਂਕਿ ਆ ਘਟਾਓ ਅਤੇ ਘਟਾਓ ਮਿਲ ਕੇ ਕੀ ਬਣ ਜਾਂਦਾ? ਜੋੜ ਬਣ ਜਾਂਦਾ। ਜੜਾਤਮਕ ਤੱਤ ਸਮਕ, ਇਹ ਵੀ 8th ਦੇ ਵਿੱਚ ਹੈ। ਹਰੇਕ ਪਰਮੇਯ ਸੰਖਿਆ ਦਾ ਜੜਾਤਮਕ ਤੱਤ ਸਮ ਕੀ ਹੁੰਦਾ? ਅੰਗਰੇਜ਼ੀ 'ਚ ਬੋਲਦਾ ਐਡਿਟਿਵ ਆਇਡੈਂਟੀ, ਮਤਲਬ ਉਹ ਕਿਹੜੀ ਰਕਮ ਹੈ ਜਿਹਦੇ ਜੋੜਨ ਨਾਲ ਪਹਿਲੀ ਰਕਮ ਦੇ ਵਿੱਚ ਕੋਈ ਫਰਕ ਨਹੀਂ ਪੈਂਦਾ। ਜੇ 5 ਦੇ ਵਿੱਚ ਕੀ ਜੋੜੀਏ? 5 ਰਹਿ ਜੇ। 7 ਦੇ ਵਿੱਚ ਕੀ ਜੋੜੀਏ? 7 ਰਹਿ ਜੇ। ਸਭ ਨੂੰ ਪਤਾ ਕੀ ਜੋੜੀਏ? 0। ਤਾਂ ਆਂਸਰ ਕੀ ਆ ਗਿਆ? ਪਹਿਲੀ ਆਪਸ਼ਨ
ਜੀਰੋ ਜੀਰੋ ਜੋੜਨ ਜਾਂ ਘਟਾਉਣ ਨਾਲ ਕੋਈ ਫਰਕ ਨਹੀਂ ਪੈਂਦਾ, ਪਰ ਇਹਨਾਂ ਜੜਾਤਮ ਨੂੰ ਪੁੱਛਿਆ ਸੀ ਤਾਂ ਜੋੜ ਕਰਨ ਨਾਲ ਜਿਹਦੇ ਨਾਲ ਫਰਕ ਨਾ ਪਵੇ ਉਹ ਹੈਗਾ ਜੀਰੋ। ਇਹਨਾਂ ਕਥਨਾਂ 'ਚ ਰਸਣਾ ਕਿਹੜਾ ਕਥਨ ਸਹੀ ਨਹੀਂ ਹੈ? ਨੋਟ ਟੂ, ਇਹ ਵੀ 8-3 ਵੀਡੀਓ 'ਚ ਹੈ, ਤੁਸੀਂ ਦੇਖ ਸਕਦੇ ਹੋ ਜੇ ਜ਼ਿਆਦਾ ਬਰੀਕੀ 'ਚ ਦੇਖਣਾ। ਪਰ ਇੱਥੇ ਤੁਹਾਨੂੰ ਸਮਝਾ ਦੇਣਾ, ਜਿਹੜੀ ਰਕਮ ਬੇਟਾ ਰਾਈਟ 'ਤੇ ਹੋਵੇ ਸੰਖਿਆ ਰੇਖਾ 'ਤੇ ਉਹ ਹੁੰਦੀ ਹੈ ਵੱਡੀ, ਅਤੇ ਜਿਹੜੀ ਹੋਵੇ ਲੈਫਟ ਵੱਲ ਨੂੰ ਉਹ ਕੀ ਹੁੰਦੀ ਹੈ? ਛੋਟੀ। ਤਾਂ ਕੋਈ ਵੀ ਦੋ ਨੰਬਰ ਆਪਾਂ ਦੇਖਣੇ ਆ ਸੰਖਿਆ ਰੇਖਾ ਦੇ ਉੱਤੇ, ਉਹਨਾਂ 'ਚ ਇੱਦਾਂ ਹੀ ਤਰੀਕਾ। ਜਿਵੇਂ ਪਹਿਲਾਂ ਚੈੱਕ ਕਰਨਾ, ਬੀ ਇਜ ਗ੍ਰੇਟਰ ਦੈਨ -10, ਆਹ ਨਜ਼ਰ ਆ ਰਿਹਾ ਬੀ, ਆਹ ਨਜ਼ਰ ਆ ਰਿਹਾ -10, ਤਾਂ ਦੋਨਾਂ 'ਚੋਂ ਰਾਈਟ ਨੂੰ ਕਿਹੜਾ ਹੈ? ਬੀ, ਇਹ ਰਾਈਟ ਨੂੰ ਹੈ, ਇਹ ਕੀ ਹੈ? ਲੈਫਟ ਨੂੰ। ਤਾਂ ਬੀ ਕੀ ਹੋ ਗਿਆ? ਘਟਾਓ 10 ਤੋਂ ਵੱਡਾ। ਤਾਂ ਕਥਨ ਕੀ ਹੋ ਗਿਆ? ਬਿਲਕੁਲ ਸਹੀ। ਹਾਲਾਂਕਿ ਆਪਣਾ ਤਾਂ ਸਹੀ ਨਹੀਂ ਪੁੱਛਿਆ, ਇਹਨਾਂ ਨੇ ਪੁੱਛਿਆ ਨੋਟ ਟਰੂ। ਏਜ ਗ੍ਰੇਟਰ ਦੈਨ 0, ਆ ਹੋ ਗਿਆ ਏ, ਆ ਹੋ ਗਿਆ 0। ਤਾਂ ਏ ਕਿੱਧਰ ਨੂੰ ਹੈ? ਰਾਈਟ ਨੂੰ। ਕਿਹਦੇ ਨਾਲੋਂ? 0 ਨਾਲੋਂ। ਅਤੇ ਇਹ ਵੀ ਕਥਨ ਕੀ ਹੋ ਗਿਆ? ਬਿਲਕੁਲ ਟਰੂ। ਹੁਣ ਆਪਾਂ ਚੌਥਾ ਕਥਨ ਚੈੱਕ ਕਰੀਏ। ਤੀਜਾ ਤਾਂ ਨਹੀਂ ਚੈੱਕ ਕੀਤਾ ਕਿਉਂਕਿ ਮੈਨੂੰ ਪਤਾ ਤੀਜਾ ਆਂਸਰ ਹੈ। ਮੈਂ ਤਾਂ ਤੁਹਾਨੂੰ ਸਮਝਾ ਰਿਹਾ, ਬੀ ਇਜ ਸਮਾਲਰ ਦੈਨ 0, ਆਏਗਾ ਬੀ, ਆਏਗਾ 0। ਤਾਂ 0 ਕਿੱਧਰ ਨੂੰ ਹੈ? ਰਾਈਟ ਨੂੰ। ਬੀ ਕਿੱਧਰ ਨੂੰ ਹੈ? ਲੈਫਟ ਨੂੰ। ਤਾਂ ਪਹਿਲਾ, ਦੂਜਾ ਅਤੇ ਚੌਥਾ ਕਥਨ ਕੀ ਨੇ ਮੇਰੇ? ਠੀਕ ਨੇ। ਪਰ ਆਪਣੇ ਤੋਂ ਕੀ ਪੁੱਛਿਆ? ਗਲਤ ਕਿਹੜਾ? ਗਲਤ ਬਚ ਗਿਆ ਤੀਜਾ। ਤਾਂ ਤੁਹਾਡਾ ਤੀਜਾ ਕੀ ਹੈ? ਆਂਸਰ ਹੈ। ਹੁਣ ਬੱਚੇ ਕਹਿੰਦੇ ਚੈੱਕ ਤਾਂ ਕਰਾ ਦਿਓ ਵੀ ਗਲਤ ਹੈ, ਲਓ ਜੀ ਚੈੱਕ ਕਰਾ ਦਿੰਦੇ। ਆਏਗਾ ਬੀ, ਆਏਗਾ ਏ। ਹੁਣ ਕਹਿੰਦੇ ਬੀ ਗ੍ਰੇਟਰ ਹੈ ਏ ਤੋਂ। ਹੁਣ ਬੀ ਦੇਖੋ ਦੋਨਾਂ 'ਚ ਕਿਹੜਾ ਰਾਈਟ ਹੈ, ਕਿਹੜਾ ਲੈਫਟ ਹੈ? ਏ ਰਾਈਟ ਹੈ, ਬੀ ਕੀ ਹੈ? ਲੈਫਟ। ਤਾਂ ਬੀ ਇਹਨਾਂ ਨੇ ਗ੍ਰੇਟਰ ਲਿਖ ਰੱਖਿਆ ਜਦੋਂ ਕਿ ਬੀ ਕੀ ਸੀ? ਛੋਟਾ ਸੀ। ਬੀ ਏ ਤੋਂ ਵੱਡਾ ਨਹੀਂ ਹੈਗਾ, ਬੀ ਏ ਤੋਂ ਕੀ ਹੈ? ਛੋਟਾ। ਤੂੰ ਆਂਸਰ ਲਾਉਣਾ 10 'ਤੇ। ਜਾਦੂਈ ਵਰਗ, ਇਹ 7ਵੀਂ 'ਚ ਵੀ ਹੈ ਵੀਡੀਓ, 8th 'ਚ ਵੀ ਹੈ। ਉੱਥੇ ਤੁਹਾਨੂੰ ਜ਼ਿਆਦਾ ਬਰੀਕੀ 'ਚ ਸਮਝਾਇਆ ਵਾ, ਛੋਟੇ ਬੱਚੇ ਵਾਂਗੂ, ਇੱਥੇ ਤੁਸੀਂ ਵੱਡੇ ਹੋ ਗਏ। ਹਰੇਕ ਕੌਲਮ ਦਾ ਵਿਕਰਮ ਦਾ ਜੋੜ ਇੱਕੋ ਜਿਹਾ। ਤਾਂ ਦੇਖੋ ਸਿੰਪਲੀ ਹੈ, ਆਹ ਰਕਮ ਉਹ ਵਾਲੀ ਹੈ ਜਿਹਦੇ ਵਿੱਚ ਕੋਈ ਵੀ ਐਕਸ ਵਾਈ ਜੈੱਡ ਨਹੀਂ ਹੈ, ਕਿਉਂਕਿ ਆਪਾਂ ਨੇ ਐਕਸ ਵਾਈ ਜੈੱਡ ਦਾ ਮੁੱਲ ਲੱਭਣਾ ਹੈ। ਮੁੱਲ ਤਾਂ ਹੀ ਲੱਭੂਗਾ ਜੇ ਆਪਾਂ ਨੂੰ ਕੁਛ ਪਤਾ ਹੋਊ। ਪਹਿਲਾਂ ਇਹਨਾਂ ਤਿੰਨਾਂ ਦਾ ਜੋੜ ਕਰ ਦਿਓ, ਘਟਾਓ 10, ਘਟਾਓ 3, ਜੋੜ 4, ਘਟਾਓ ਦੇ 10 'ਤੇ ਘਟਾਓ 3, ਘਟਾਓ ਦੇ 13, ਜੋੜ 4, ਕਿੰਨਾ ਆ ਗਿਆ? ਘਟਾਓ ਦੇ 9। ਤਾਂ ਜਿੱਦਾਂ ਮਰਜ਼ੀ ਜੋੜ ਕਰ ਲਓ, ਤੁਹਾਡਾ ਜੋੜ ਆਉਣਾ ਘਟਾਓ 9। ਲਓ ਜੀ ਆਪਾਂ ਜੋੜ ਕਰੀਏ, ਪਹਿਲਾਂ ਇਹਨਾਂ ਦਾ ਜੋੜ ਕਰਦੇ ਹਾਂ। 1 ਜੋੜ ਘਟਾਓ 10, ਜੋੜ ਐਕਸ, ਜੋੜ ਕਿੰਨਾ ਆਉਣਾ? ਮੈਂ ਪਹਿਲਾਂ ਹੀ ਦੱਸ ਕੇ ਡਾ, ਘਟਾਓ 9, ਘਟਾਓ ਦੇ 9, ਜੋੜ ਐਕਸ ਬਰਾਬਰ ਹੈ ਘਟਾਓ ਦੇ 9। ਤਾਂ ਐਕਸ ਬਰਾਬਰ ਕਿੰਨਾ ਹੋ ਗਿਆ? ਘਟਾਓ ਦੇ 9, 9 ਉੱਧਰ ਚਲਾ ਗਿਆ, ਜੋੜ ਤਾਂ ਕਿੰਨਾ ਬਣ ਗਿਆ? 0। ਤਾਂ ਆਂਸਰ ਕਿੰਨਾ ਆ ਗਿਆ? 0, ਐਕਸ ਬਰਾਬਰ ਹੈ 0। ਤਾਂ ਐਕਸ ਦੀ ਵੈਲਿਊ ਇੱਥੋਂ ਨਿਕਲੇ ਆਪਣੀ 0। ਐਕਸ ਵੈਲਿਊ ਕਿੰਨੀ ਹੈ? 0। ਤਾਂ ਦੇਖੋ ਪਹਿਲਾਂ 0 ਕੀ ਜਾ ਰਿਹਾ? ਇਕੱਲੀ ਪਹਿਲੀ ਆਪਸ਼ਨ ਜਾ ਰਿਹਾ, ਤਾਂ ਪਹਿਲੀ ਆਪਸ਼ਨ ਦੇ ਉੱਤੇ ਟਿੱਕ ਲਗਾ ਦੇਣਾ। ਬੱਚੇ ਕਹਿੰਦੇ ਵਾਈ ਜੈੱਡ ਦੁਆਰਾ ਚੈੱਕ ਕਰਨ ਦੀ ਲੋੜ ਨਹੀਂ, ਕਰਨਾ ਬੇਟਾ, ਤੁਹਾਨੂੰ ਕਲੀਅਰ ਹੋ ਜੂ। ਹੁਣ ਆਪਾਂ ਜੈੱਡ ਦਾ ਕਰਦੇ ਹਾਂ, ਵਾਈ ਦਾ ਤੁਸੀਂ 7ਵੀਂ ਦੀ ਵੀਡੀਓ 'ਚ ਦੇਖ ਲਿਓ ਜਾਂ 8ਵੀਂ 'ਚ ਦੇਖ ਲਿਓ। ਘਟਾਓ 6, ਜੋੜ 4, ਜੋੜ ਜੈੱਡ ਬਰਾਬਰ ਹੈ ਘਟਾਓ 9। ਘਟਾਓ 9 ਕਿੱਥੋਂ ਆਇਆ? ਕਿਉਂਕਿ ਆਪਾਂ ਨੂੰ ਪਹਿਲਾਂ ਹੀ ਪਤਾ ਵੀ ਜਿੱਦਾਂ ਮਰਜ਼ੀ ਜੋੜੀਏ ਜੋੜ ਕਿੰਨਾ ਬਣਨਾ? ਘਟਾਓ 9, ਘਟਾਓ ਦੇ 2, ਜੋੜ ਜੈੱਡ। ਉਹਦੇ ਵਿੱਚ ਮੈਨੇ ਆਖਿਆ ਸੀ ਵੀ ਤੁਸੀਂ ਚੈੱਕ ਕਰਨਾ ਜੈੱਡ ਵਾਸਤੇ, ਇੱਥੇ ਮੈਂ ਜੈੱਡ ਦਾ ਤੁਹਾਨੂੰ ਕਰਕੇ ਲਗਾ। ਤਾਂ ਘਟਾਓ ਦੇ 9, ਜੋੜ 2।
ਤਾਂ ਜੈੱਡ ਕਿੰਨਾ ਆ ਗਿਆ ਮਾਈਨਸ 7। ਦੇਖੋ ਪਹਿਲੀ ਆਪਸ਼ਨ 'ਚ ਦੇਖੋ ਜੈੱਡ ਮਾਈਨਸ 7 ਹੈ, ਆਹ ਕੀ ਹੈ ਵਾਈ, ਆਹ ਕੀ ਹੈ ਐਕਸ। ਹੁਣ ਉਰੇ ਐਕਸ ਅਤੇ ਜੈੱਡ ਮੈਂ ਤੁਹਾਨੂੰ ਕੱਢ ਕੇ ਦਿਖਾਤਾ, ਮੁੱਲ ਆਪਣਾ ਸਹੀ ਆ ਰਿਹਾ। ਵਾਈ ਤੁਸੀਂ ਆਪ ਹੋਮਵਰਕ ਹੈ ਕਰਕੇ ਦੇਖ ਲਿਓ, ਤੁਹਾਡਾ ਆਂਸਰ ਆ ਜੂ 0 ਮਾਈਨਸ 4 ਮਾਈਨਸ 7। ਇਹ ਵਾਲੀ ਵੀਡੀਓ ਵੀ ਮੈਨੇ 7ਵੀਂ ਅਤੇ 8ਵੀਂ 'ਚ ਸਮਝਾਈ ਵੀ ਹੈ, ਖਾਸ ਤੌਰ 'ਤੇ 7ਵੀਂ 'ਚ ਬੜੀ ਬਰੀਕੀ ਨਾਲ ਸਮਝਾਈ ਹੈ। ਰਕਮ ਤੁਸੀਂ ਧਿਆਨ ਨਾਲ ਉਰੇ ਵੀ ਪੜ੍ਹ ਦਿੰਦੇ ਆਪਾਂ। ਜ਼ਮੀਨ ਅਤੇ ਪਾਣੀ ਖੂਹ ਦੇ ਵਿੱਚ 20 ਮੀਟਰ ਹੇਠ ਹੈ, ਬਰਸਾਤ ਆਈ ਪਾਣੀ ਕਿੱਥੇ ਚਲਾ ਗਿਆ, ਖੂਹ 'ਚ ਸਿੱਟਤਾ, ਅਤੇ ਪਾਣੀ ਦਾ ਪੱਧਰ ਕਿੰਨਾ ਉੱਚਾ ਆ ਗਿਆ 6 ਮੀਟਰ। ਪਹਿਲਾਂ ਪਾਣੀ, ਆਹ ਮੰਨ ਲਓ ਖੂਹ ਹੈ, ਪਾਣੀ ਪਹਿਲਾਂ ਕਿੰਨਾ ਨੀਵਾਂ ਸੀ 20 ਮੀਟਰ, ਹੁਣ ਥੋੜ੍ਹਾ ਜਿਹਾ ਪਾਣੀ ਵਿੱਚ ਵੱਧ ਗਿਆ, ਕਿੰਨਾ ਵੱਧ ਗਿਆ 6 ਮੀਟਰ, ਤਾਂ ਹੁਣ ਪਾਣੀ ਕਿੰਨਾ ਡੂੰਘਾ ਰਹਿ ਗਿਆ, ਇੱਥੇ ਹੈਗਾ ਪਾਣੀ, ਲਓ ਜੀ ਨੀਲੇ ਰੰਗ ਨਾਲ ਬਣਾ ਦਿੰਦੇ, ਆਏਗਾ ਪਾਣੀ। ਹੁਣ ਪਾਣੀ ਕਿੰਨਾ ਡੂੰਘਾ ਗਾ 14 ਮੀਟਰ। ਕਹਿੰਦੇ ਜਿਹੜਾ ਖੂਹ ਦੀ ਕੰਧ ਹੈ, ਆਹ ਦੇਖੋ ਦਿਖਾਇਆ ਹੋਇਆ ਕਿੰਨੀ ਉੱਚੀ ਹੈ 1.20। ਹੁਣ ਖੂਹ ਸਾਰਿਆਂ ਨੇ ਦੇਖੇ ਨੇ ਜਿਨ੍ਹਾਂ ਨੇ ਪਿੰਡਾਂ 'ਚ ਰਹਿੰਦੇ ਨੇ ਖਾਸ ਤੌਰ 'ਤੇ, ਤਾਂ ਖੂਹ ਦੀ ਕੰਧ 1.20 ਮੀਟਰ ਉੱਚੀ ਹੈ, ਪਾਣੀ ਕਿੰਨਾ ਨੀਵਾਂ ਹੈ 14 ਮੀਟਰ, ਅਤੇ ਜਿਹੜੀ ਪੁਲੀ ਹੈ ਇਹ ਪੁਲੀ ਕਿੰਨੀ ਉੱਚੀ ਹੈ 80 ਸੈਂਟੀਮੀਟਰ, ਅਤੇ ਇਹਦਾ ਮਤਲਬ ਪਾਣੀ ਤਾਂ ਜਦੋਂ ਆਊ ਦੇਖੀ ਜਾਊ, ਪੂਰਾ ਖੂਹ ਹੀ ਕਿੰਨਾ ਉੱਚਾ ਗਾ 2 ਮੀਟਰ। ਕਿਵੇਂ ਪਤਾ ਲੱਗਿਆ, 80 ਸੈਂਟੀਮੀਟਰ ਅਤੇ 1.20 ਮੀਟਰ ਦਾ ਜੋੜ ਕਰਕੇ। ਫਿਰ ਇਹ ਕਹਿੰਦੇ ਵੀ ਘੱਟੋ ਘੱਟ 1 ਮੀਟਰ ਰੱਸੀ ਦੀ ਜ਼ਰੂਰਤ ਹੈ, ਕਿਉਂਕਿ ਹੁਣ ਐਂ ਤਾਂ ਹੈ ਨਹੀਂ ਵੀ ਪੁਲੀ ਦੇ ਉੱਤੇ ਹੀ ਬੰਦਾ ਬੈਠਾ ਗਾ, ਰੱਸੀ ਤਾਂ ਨੀਚੋਂ ਸਟਾਰਟ ਹੋ ਰਹੀ ਹੈ, ਆਹ ਰੱਸੀ ਹੈ, ਕਿੰਨੇ ਮੀਟਰ ਹੈ 1 ਮੀਟਰ। ਪਾਣੀ ਕੱਢਣ ਲਈ ਪੁਲੀ ਤੋਂ ਹੱਥ ਤੱਕ ਵੀ 1 ਮੀਟਰ ਰੱਸੀ ਦੀ ਜ਼ਰੂਰਤ ਹੈ, ਤਾਂ 1 ਮੀਟਰ ਹੋ ਗਈ ਰੱਸੀ, 2 ਮੀਟਰ ਹੋ ਗਿਆ ਖੂਹ, 14 ਮੀਟਰ ਹੋ ਗਿਆ ਪਾਣੀ ਡੂੰਘਾ, ਤਾਂ ਟੋਟਲ ਕਿੰਨਾ ਹੋ ਗਿਆ 1+2+14, ਤਾਂ ਟੋਟਲ ਪਾਣੀ ਕਿੰਨਾ ਡੂੰਘਾ ਹੈ ਹੱਥ ਨਾਲੋਂ 17 ਮੀਟਰ, ਤਾਂ ਘੱਟੋ ਘੱਟ ਕਿੰਨੀ ਲੰਬੀ ਰੱਸੀ ਦੀ ਜ਼ਰੂਰਤ ਪੈਣੀ ਹੈ 17 ਮੀਟਰ ਦੀ। ਦੁਬਾਰਾ ਸਮਝ ਲਓ ਇੱਕ ਵਾਰੀ, ਪਾਣੀ ਹੈਗਾ ਡੂੰਘਾ 20 ਮੀਟਰ, ਪਰ ਪਾਣੀ ਉੱਚਾ ਆ ਗਿਆ ਕਿੰਨਾ 6 ਮੀਟਰ, ਦਾ ਪਿੱਛੇ ਕਿੰਨਾ ਬਚ ਗਿਆ 14, ਪੁਲੀ ਕਿੰਨੀ ਉੱਚੀ ਹੈ 2 ਮੀਟਰ, 1 ਮੀਟਰ ਕੀ ਹੈ ਰੱਸੀ, ਤਾਂ 14+2+1 ਬਰਾਬਰ ਹੈ 17। ਯਾਨੀ ਕਿ ਆਪਸ਼ਨ ਕਿਹੜੀ ਟਿੱਕ ਲਾਉਣੀ ਆਪਾਂ, ਨੰਬਰ 1 ਪਹਿਲੀ। ਹੇਠ ਲਿਖਿਆਂ ਵਿੱਚੋਂ ਕਿਹੜੀ ਸੰਖਿਆ ਘਟਾਓ 2/3 ਅਤੇ 1/5 ਦੇ ਵਿਚਕਾਰ ਹੈ, ਜਦੋਂ ਸੰਖਿਆਵਾਂ ਦੇ ਹਰ ਇੱਕੋ ਜਿਹੇ ਨਾ ਹੋਣ, ਤਾਂ ਬੜਾ ਵਧੀਆ ਤਰੀਕਾ ਮੈਂ ਤੁਹਾਨੂੰ ਦੱਸਿਆ ਸੀ, ਇਹਨੂੰ ਪੁਆਇੰਟਾਂ 'ਚ ਬਣਾ ਲਓ। 1/5 ਹੁੰਦਾ ਬੇਟਾ 0.2, 2/3 ਹੁੰਦਾ 0.66 ਜਾਂ 67 ਕਹਿ ਲਓ, ਪਰ ਮੂਹਰੇ ਘਟਾਓ ਲੱਗਿਆ ਤਾਂ ਘਟਾਓ ਜ਼ਰੂਰ ਲਾਉਣਾ। ਹਾਂ, ਤੁਸੀਂ ਉਹ ਰਕਮ ਲੱਭਣੀ ਹੈ ਜਿਹੜੀ ਇਹਨਾਂ ਦੋਨਾਂ ਦੇ ਵਿਚਕਾਰ ਹੈ, 0.67 ਅਤੇ 0.2 ਦੇ ਵਿਚਕਾਰ। ਹੁਣ ਦੇਖੋ ਧਿਆਨ ਨਾਲ ਸਮਝੋ, ਬੜਾ ਵਧੀਆ ਤਾਂ ਮੈਨੇ ਇਹਦੇ ਵਿੱਚ 8ਵੀਂ 'ਚ ਸਮਝਾਇਆ ਵਾ, ਉੱਥੋਂ ਤੁਹਾਨੂੰ ਜ਼ਿਆਦਾ ਕਲੀਅਰ ਹੋ ਜਾਵੇ, ਇੱਥੇ ਵੀ ਮੈਂ ਤੁਹਾਨੂੰ ਕਲੀਅਰ ਕਰਨ ਦੀ ਕੋਸ਼ਿਸ਼ ਕਰਦਾ। 4/3 ਬੇਟਾ ਕਿੰਨਾ ਹੁੰਦਾ 1.33, 1/3 ਹੁੰਦਾ 0.33, ਤੀਜਾ ਹਿੱਸਾ। 4/5 ਕਿੰਨਾ ਗਾ 0.80, ਪਰ ਕਾਹਦਾ ਘਟਾਓ ਦਾ, ਆਪਾਂ ਸੰਖਿਆ ਕਿਹਦੇ ਕਿਹਦੇ ਵਿਚਕਾਰ ਲੈਣੀ ਹੈ 0.66 ਘਟਾਓ ਦਾ ਅਤੇ 0.2 ਜੋੜ ਦਾ। ਹੁਣ ਆਹ ਸੰਖਿਆ ਦੇਖੋ 0.2 ਤੋਂ ਕੀ ਹੈ
ਵੱਧ ਹੈ, ਆਹ ਵੀ ਸੰਖਿਆ ਕੀ ਹੈ 0.2 ਤੋਂ ਵੱਧ ਹੈ, ਤਾਂ ਇਹ ਆਂਸਰ ਵੀ ਨਹੀਂ ਹੋ ਸਕਦਾ, ਇਹ ਵੀ ਨਹੀਂ ਹੋ ਸਕਦਾ। 0.80 ਘਟਾਓ ਦਾ 0.66 ਤੋਂ ਕੀ ਹੈ, ਛੋਟਾ ਹੈ, ਤਾਂ ਇਹ ਵੀ ਆਂਸਰ ਨਹੀਂ ਹੋ ਸਕਦਾ। ਤਾਂ ਤੁਹਾਡਾ ਆਂਸਰ ਕੀ ਬਣ ਗਿਆ, -2/15। ਤਾਂ ਪਹਿਲੇ ਆਪਸ਼ਨ ਦੇ ਉੱਤੇ ਟਿੱਕ ਲਗਾ ਦੇਣਾ। ਕਈ ਬੱਚੇ ਕਹਿੰਦੇ ਸਾਨੂੰ ਤਾਂ ਪੁਆਇੰਟਾਂ ਵਾਲਾ ਸਮਝ ਨਹੀਂ ਲੱਗਿਆ, ਕੋਈ ਗੱਲ ਨਹੀਂ, ਆਪਾਂ ਫਿਰ ਤੁਹਾਡੇ ਵਾਸਤੇ ਤਰੀਕਾ ਵੀ ਕਰਾ ਦਿੰਦੇ ਹਾਂ। 2/3, 1/5 ਲਓ ਜੀ, ਹਰ ਬਰਾਬਰ ਕਰ ਲਈਏ। ਉੱਪਰਲੇ ਨੂੰ 5 ਨਾਲ ਗੁਣਾ ਕਰ ਦਿੰਦੇ ਹਾਂ, ਨੀਚਲੇ ਨੂੰ 3 ਨਾਲ ਗੁਣਾ ਕਰ ਦਿੰਦੇ। 2/5, 10/15, 1/30, 30/15। ਹੁਣ ਘਟਾਓ 10/15 ਅਤੇ 3/15 ਦੇ ਵਿਚਕਾਰ ਕਿਹੜੀ ਸੰਖਿਆ ਇਹਨਾਂ 'ਚ, ਦੇਖੋ ਤਾਂ ਸਾਫ ਪਤਾ ਲੱਗ ਰਿਹਾ -2/15 ਸੰਖਿਆ ਵਿਚਕਾਰ ਹੈ। ਹੁਣ ਬੱਚੇ ਕਹਿੰਦੇ ਸੀ ਇਹ ਚੈੱਕ ਕਰਨਾ 4/3 ਵਿਚਕਾਰ ਹੈ ਜਾਂ ਨਹੀਂ, ਤਾਂ ਇਹਦਾ ਪੁੱਤ ਪਹਿਲਾਂ ਜਿਹੜਾ ਨੀਚੇ 30 ਲੱਗਿਆ ਇਹਨੂੰ 15 ਬਣਾ ਲਓ। ਕਿਵੇਂ ਬਣੂ, 5 ਨਾਲ ਗੁਣਾ ਕਰਕੇ, 4/5, 20/15। ਹੁਣ 20 ਕੀ ਹੈ, 3 ਤੋਂ ਵੱਡਾ, ਸੋ ਇਹ ਨਹੀਂ ਹੋ ਸਕਦਾ। ਇਸ ਤਰ੍ਹਾਂ ਤੁਸੀਂ 1/3 ਅਤੇ ਘਟਾਓ 4/5 ਦੋਨੋਂ ਚੈੱਕ ਕਰ ਸਕਦੇ ਹੋ। ਲਓ ਉਸਨੂੰ ਘਟਾਓ 4/5, ਤਾਂ ਮੈਂ ਹੀ ਚੈੱਕ ਕਰਾ ਕੇ ਦਿਖਾ ਦੇਣਾ, ਕਿੰਨਾ ਗੁਣਾ ਕਰਾਂ, 3 ਨਾਲ 15, ਉੱਪਰ ਆ ਗਿਆ 4 30 12। ਮੇਰੇ ਕੋਲ ਘਟਾਓ 10 ਤੋਂ ਤਾਂ ਰਕਮ ਸ਼ੁਰੂ ਹੁੰਦੀ, ਇੱਥੇ ਕਿੰਨਾ ਘਟਾਓ, 12, ਸੋ ਇਹ ਨਹੀਂ ਹੋ ਸਕਦਾ। ਤਾਂ ਤੁਹਾਡਾ ਆਂਸਰ ਕਿੰਨਾ, ਘਟਾਓ 2/15। ਭਾਵਨਾ ਨੇ ਬੈਂਕ ਖਾਤੇ ਵਿੱਚ 380 ਰੁਪਏ ਸਨ, ਕੋਈ ਕੁੜੀ ਆ ਭਾਵਨਾ, ਇਹ ਸਵਾਲ ਵੀ ਬੇਟਾ 7ਵੀਂ 8ਵੀਂ 'ਚ ਹੈ। ਮੈਂ ਤਾਂ ਕਰਕੇ ਤੁਹਾਨੂੰ ਵਾਰ ਵਾਰ ਬੋਲ ਰਿਹਾ ਵੀ ਜਿੰਨੀਆਂ ਵੱਧ ਤੁਸੀਂ ਵੀਡੀਓ ਦੇਖੋਗੇ ਓਨਾ ਹੀ ਤੁਹਾਡਾ ਮੈਥ ਕਲੀਅਰ ਹੋਵੇਗਾ। ਅਗਲੇ ਕੁਛ ਦਿਨਾਂ ਵਿੱਚ ਬੈਂਕ ਖਾਤੇ 'ਚ ਉਹਨੇ ਕੁਛ ਪੈਸੇ ਜਮ੍ਹਾਂ ਕਰਵਾਏ ਜਾਂ ਕੁਛ ਪੈਸੇ ਕਢਵਾਏ, ਜਿਹੜੇ ਜਮ੍ਹਾਂ ਕਰਾਏ ਉਹ ਜੋੜ ਨਾਲ ਲਿਖੇ ਜਾਂਦੇ ਨੇ ਅਤੇ ਜਿਹੜੇ ਕਢਵਾਏ ਉਹ ਘਟਾਓ ਨਾਲ ਲਿਖੇ ਜਾਂਦੇ ਨੇ। ਤਾਂ ਉਹਨਾਂ ਨੇ ਜਮ੍ਹਾਂ ਕਿੰਨੇ ਕਰਾਏ, 540, 116, 490 ਅਤੇ 94। ਬੱਚੇ ਕਹਿੰਦੇ ਇੰਨੀ ਜਮ੍ਹਾਂ ਕਰਾਏ, ਪਰ ਮੈਂ ਕਹਿਣਾ ਉਹਨੇ 380 ਰੁਪਏ ਵੀ ਜਮ੍ਹਾਂ ਕਰਾਏ ਨੇ, ਚਾਹੇ ਉਹਨੇ ਪਹਿਲਾਂ ਦੇ ਕਿਰਾਏ ਪਏ ਨੇ, ਪਰ ਕਿਰਾਏ ਤਾਂ ਹੈਗੇ ਨੇ ਨਾ। ਹੁਣ ਇਹਨਾਂ ਨੂੰ ਜਦੋਂ ਤੁਸੀਂ ਜੋੜੋਗੇ 6 ਤੇ 4 10, 1 ਅਸਲ ਬਹਿ ਗਿਆ, 8 ਤੇ 4 12, ਅਤੇ 1 13, ਅਤੇ 18 31, ਅਤੇ 1 32, 3 ਅਸਲ, 3 ਦੇ 3, 6 ਤੇ 5 11, ਅਤੇ 1 12 16 1620। ਜੋੜ ਥੋੜ੍ਹਾ ਫਾਸਟ ਕੀਤਾ, ਕਿਉਂ ਫਾਸਟ ਕੀਤਾ, 9th ਦੇ ਬੱਚੇ ਜੋੜ ਤਾਂ ਕਰ ਹੀ ਸਕਦੇ ਹੋ। ਹੁਣ ਘਟਾਓ ਵਾਲੇ ਦੇਖੋ ਕਿੰਨੇ ਨੇ, ਇੱਕ ਰਕਮ ਇੱਧਰ ਸੀ ਘਟਾਓ ਵਾਲੇ, ਨਹੀਂ ਪਤਾ ਲੱਗ ਰਿਹਾ ਇੱਧਰ, ਦੇਖ ਲਓ 844 ਹੈ, ਤਾਂ ਘਟਾਓ ਦੇ ਕਿੰਨੇ, 268, ਘਟਾਓ ਲਾਉਣ ਦੀ ਲੋੜ ਨਹੀਂ, 268, 152 ਅਤੇ 844। ਇੱਥੇ ਮਿਸ ਪ੍ਰਿੰਟ ਹੈ, 8 ਤੇ 2 10, ਅਤੇ 4 14, 6 ਤੇ 5 11, ਅਤੇ 4 15, ਅਤੇ 16, 1 ਅਸਲ, 3 ਤੇ 4, ਅਤੇ 12। ਤਾਂ ਜਮ੍ਹਾਂ ਕਰਾਏ ਉਹਨੇ 1620 ਵਿੱਚੋਂ, ਕਢਵਾ ਕਿੰਨੇ ਲਏ, 1264, ਤਾਂ ਪਿੱਛੇ ਬਕਾਇਆ ਕਿੰਨਾ ਬਚ ਗਿਆ, ਘਟਾ ਕੇ ਪਤਾ ਲੱਗ ਜੂ। 1620 ਜੋੜਦੇ ਸੀ ਵਿੱਚੋਂ, 1264 ਘਟਾ ਤੇ 6 1 5 3, ਤਾਂ 356 ਰੁਪਈਏ ਉਹਦੇ ਹਜੇ ਵੀ ਖਾਤੇ 'ਚ ਜਮ੍ਹਾਂ ਨੇ। 356 ਰੁਪਈਏ ਤੋਂ ਭਾਵ ਸਕਰੀਨਸ਼ੋਟ ਲੈ ਲਓ, ਮੈਂ ਹਟਾਉਣ ਜਾ ਰਿਹਾ। 356 ਤੋਂ ਭਾਵ ਹੈ ਤੀਜੀ ਆਪਸ਼ਨ ਤੁਹਾਡੀ ਕੀ ਹੈ, ਬਿਲਕੁਲ ਠੀਕ ਹੈ।
15ਵਾਂ ਸਵਾਲ ਹੈ, ਬੜਾ ਸੌਖਾ ਸਵਾਲ ਹੈ, ਬਸ ਧਿਆਨ ਰੱਖਣਾ ਜਿਹੜੀ ਰਕਮ ਦੇ ਮੂਹਰੇ ਵੰਡੋ ਲਿਖਿਆ ਇਹਨੂੰ ਤੁਸੀਂ ਉਲਟਾ ਦੇਣਾ, ਕਿੱਦਾਂ ਸਮਝ ਲਿਓ ਧਿਆਨ ਨਾਲ। ਵੰਡੋ ਨੂੰ ਮੈਂ ਕੀ ਲਿਖੂੰਗਾ, ਗੁਣਾ, ਡਿਵੀਜ਼ਨ ਸੀ ਨਾ, ਗੁਣਾ ਕਰ ਦੇਣਾ ਬਸ, 15 ਉੱਪਰ 16 ਥੱਲੇ, ਜਿਹੜੀ 16 ਵੱਡੇ 15 ਰਕਮ ਹੈ ਪਰਪਲ ਕਲਰ ਦੇ ਵਿੱਚ, ਇਹਨੂੰ ਤੁਸੀਂ ਕੀ ਕਰ ਦਿਓ ਪੁੱਠਾ ਕਰ ਦਿਓ 14 ਵੱਡੇ, ਬਾਕੀ ਰਕਮ ਸਾਰੀ ਉੱਦਾਂ ਹੀ ਲਿਖਣੀ ਹੈ। ਹੁਣ ਜਿੱਥੇ ਜਿੱਥੇ ਤੁਹਾਨੂੰ ਘਟਾਓ ਨਜ਼ਰ ਆ ਰਹੀ ਹੈ ਉਹਨੂੰ ਆਪਸ ਮੇਂ ਕੱਟ ਦਿਓ, ਕਿਉਂਕਿ 2 ਘਟਾਉਣਾ ਸੀਗੀਆਂ, ਘਟਾਓ ਘਟਾਓ ਮਿਲ ਕੇ ਕੀ ਬਣ ਗਿਆ, ਜੋੜ ਬਣ ਗਿਆ। ਇੱਦੋਂ ਬਾਅਦ ਤੁਸੀਂ ਇਕੱਲਾ ਘਟਾਉਣਾ ਹੀ ਹੈ, 4 × 4 ਚੌਕੀ 16, 3 × 3 30 9, ਹੁਣ 3 × 3 3 × 5 15, 5 × 5 5 × 5 ਲਗਭਗ ਸਭ ਕੁਝ ਕੱਟ ਗਿਆ, 7 × 7 7 × 2 14, 2 × 2 2 × 4, ਤਾਂ ਉੱਪਰ ਕਿੰਨਾ ਬਚ ਗਿਆ 1, ਨੀਚੇ ਕਿੰਨਾ ਬਚ ਗਿਆ 2, ਤਾਂ 1/2 ਕੀ ਹੈ ਤੁਹਾਡਾ ਆਨਸਰ, 1/2 ਕਿੱਥੇ ਆ ਸੀ। ਉਮੀਦ ਹੈ ਤੁਹਾਨੂੰ ਵੀਡੀਓ ਚੰਗੀ ਤਰ੍ਹਾਂ ਸਮਝ ਲੱਗ ਗਈ ਹੋਊ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਥੈਂਕ ਯੂ ਬੇਟਾ।